जिस वेले बंदा तकरीबन 70 साल की उम्र दे टप जांदा ना, बच्चे जवान हो जांदे ने, ते फिर अपने प्यो नूं कहिंदे ने कि अब्बा जी तुसीं हुण बाजार नहीं जाना, तुसीं घर रहना, तुहानूं कोई काम नहीं, तुसीं वेले हो। ਉਹ ਹੁਣ ਵਿਹਲਾ ਬਾਬਾ ਨਾ ਆਪਣੇ ਹਾਣਿਆਂ ਚ ਜਾ ਕੇ ਦੱਸਦਾ ਵੀ ਮੈਂ ਵਿਹਲਾ ਵਾਂ, ਤੇ ਵੇਖਣਾ ਵੀ ਉਹ ਘਰ ਕਿਹੜੇ ਤਰ੍ਹਾਂ ਵਿਹਲਾ ਆ। ਉਹ ਕਹਿੰਦਾ ਜੀ ਕਿ ਅੱਲਾ ਤੋਬਾ ਕਰ ਲੈਣਾ ਵਾ, ਘਰ ਦਾ ਪਾਣੀ ਭਰ ਲੈਣਾ ਵਾ, ਅੱਲਾ ਤੋਬਾ ਕਰ ਲੈਣਾ ਵਾ, ਘਰ ਦਾ ਪਾਣੀ ਭਰ ਲੈਣਾ ਵਾ, ਪੋਤੀਆਂ ਪੋਤੇ ਫੜ ਲੈਣਾ ਵਾ, ਉਹਨਾਂ ਨੂੰ ਵੀ ਸੌਣ ਦਾ ਕਹਿਣਾ, ਬੂਹੇ ਅੱਗੇ ਝਾੜੂ ਦਿੰਨਾ, ਥੱਕ ਟੁੱਟ ਕੇ ਲੰਮੇ ਪੈਂਦਾ, ਉਂਝ ਮੈਂ ਘਰ ਵਿਚ ਵਿਹਲਾ ਹੀ ਰਹਿਣਾ। ਤੇ ਪੜ੍ਹ ਕੇ ਜਦੋਂ ਨਮਾਜ਼ ਮੈਂ ਆਉਣਾ, ਪੋਤੀਆਂ ਪੋਤੇ ਉਂਗਲੀ ਲਾਨਾ, ਖੇਡਣ ਵਿਚ ਗਰਾਊਂਡ ਲਿਜਾਨਾ, ਖੇਡ ਖੇਡ ਕੇ ਥੱਕ ਜਾਂਦੇ ਨੇ, ਫੇਰ ਉਹ ਮੈਨੂੰ ਇਹ ਆਂਦੇ ਨੇ ਬਾਬਾ ਜੀ ਹੁਣ ਘਰ ਨੂੰ ਜਾਈਏ, ਘਰ ਚੱਲ ਕੇ ਤੇ ਰੋਟੀ ਖਾਈਏ, ਤੇ ਭੁੱਖ ਨਾ ਜਾਂਦੇ ਚੜ੍ਹਨੇ ਭੋ, ਘਰ ਆਉਂਦਿਆਂ ਨੂੰ ਛੋਟੀ ਨੂੰ ਉਹ ਆਏ ਮੇਰੇ ਅੱਬਾ ਜੀ, ਡੀਕਣ ਡਈ ਸੀ ਤੁਹਾਡੀ ਧੀ, ਅੱਲਾ ਤੁਹਾਡੀ ਉਮਰ ਵਧਾਏ, ਤੁਹਾਨੂੰ ਤੱਤੀ ਵਾਹ ਨਾ ਲਾਏ, ਅੱਲਾ ਤੁਹਾਡੀ ਉਮਰ ਵਧਾਏ, ਤੁਹਾਨੂੰ ਤੱਤੀ ਵਾਹ ਨਾ ਲਾਏ, ਸਾਡਾ ਵੀ ਇੱਕ ਕੰਮ ਕਰ ਆਓ, ਸ਼ਹਿਰੋਂ ਜਾ ਕੇ ਰੰਗ ਲਿਆਓ, ਲੈ ਕੇ ਰੰਗ ਤੇ ਛੇਤੀ ਆਣਾ, ਰੋਟੀ ਭਾਵੇਂ ਆਣ ਕੇ ਖਾਣਾ। ਲੈ ਕੇ ਰੰਗ ਤੇ ਛੇਤੀ ਆਣਾ, ਰੋਟੀ ਭਾਵੇਂ ਆਣ ਕੇ ਖਾਣਾ, ਜਾ ਕੇ ਸ਼ਹਿਰ ਮੈਂ ਪੈ ਗਿਆ ਭੁੱਲੀ, ਰੰਗ ਵਾਲੀ ਦੁਕਾਨ ਨੀ ਖੁੱਲੀ, ਹੱਟੀ ਵਾਲੇ ਲਾਈ ਸੀ ਚਾਬੀ, ਮੰਗਿਆ ਉਤੋਂ ਰੰਗ ਗੁਲਾਬੀ, ਲੈ ਕੇ ਰੰਗ ਮੈਂ ਘਰ ਨੂੰ ਆਇਆ, ਪੈਰ ਨੀ ਹਲੇ ਬੂਹੇ ਪਾਇਆ, ਵੇਖ ਕੇ ਆਂਦੀ ਮੇਰੀ ਬੁੱਢੀ, ਕਿੱਥੋਂ ਆਇਆ ਜਾਨੂੰ ਦਿਲ ਦਾ, ਜਿਹਨੂੰ ਫਿਕਰ ਜ਼ਰਾ ਨੀ ਮਿਲਦਾ, ਮੈਨੂੰ ਨਾ ਕੋਈ ਗੱਲ ਸੁਣਾਣਾ, ਬਿਲ ਦਾ ਯੱਬ ਮੁਕਾ ਕੇ ਆਣਾ, ਫੇਰ ਕੋਈ ਤੁਹਾਨੂੰ ਕੰਮ ਨੀ ਕਹਿਣਾ, ਬੇਸ਼ਕ ਤਾਸ਼ ਤੇ ਬੈਠੇ ਰਹਿਣਾ, ਫੇਰ ਕੋਈ ਤੁਹਾਨੂੰ ਕੰਮ ਨੀ ਕਹਿਣਾ, ਬੇਸ਼ਕ ਤਾਸ਼ ਤੇ ਬੈਠੇ ਰਹਿਣਾ, ਤੇ ਤੁਰ ਪਿਆ ਮੈਂ ਭੁੱਖਾ ਪਾਣਾ, ਹੁਣ ਨੀ ਘਰ ਨੂੰ ਵਾਪਸ ਆਣਾ, ਤੁਰ ਪਿਆ ਮੈਂ ਭੁੱਖਾ ਪਾਣਾ, ਹੁਣ ਨੀ ਘਰ ਨੂੰ ਵਾਪਸ ਆਣਾ, ਬਹਿ ਗਿਆ ਵੇਖ ਕੇ ਬੈਂਕ ਦੀ ਥੰਮੀ, ਲੈਣ ਸੀ ਵਾਵਾ ਲੱਗੀ ਲੰਮੀ, ਬੁੜੀਆਂ ਵੀ ਸੀ ਉੱਥੇ ਆਈਆਂ, ਕਈਆਂ ਨੇ ਖੁਸ਼ਬੂਆਂ ਲਾਈਆਂ, ਮੈਂ ਵੀ ਕੋਈ ਹਾਣ ਦੀ ਵੇਖਾਂ, ਜਿਹੜੀ ਹੋਏ ਮੈਨੂੰ ਜਾਣ ਦੀ ਵੇਖਾਂ, ਮੈਂ ਵੀ ਕੋਈ ਹਾਣ ਦੀ ਵੇਖਾਂ, ਜਿਹੜੀ ਹੋਏ ਮੈਨੂੰ ਜਾਣ ਦੀ ਵੇਖਾਂ, ਆਖਰ ਇੱਕ ਨੇ ਆਣ ਕਵਾਇਆ, ਬਿੱਲ ਨੀ ਜਮਾਂ ਕਰਾਇਆ ਤਾਇਆ, ਆਖਰ ਇੱਕ ਨੇ ਆਣ ਕਵਾਇਆ, ਬਿੱਲ ਨੀ ਜਮਾਂ ਕਰਾਇਆ ਤਾਇਆ, ਬਿੱਲ ਨਾਲ ਪੈਸੇ ਉਰੇ ਫੜਾਓ, ਤੁਸੀਂ ਭਾਵੇਂ ਹੁਣ ਘਰ ਨੂੰ ਜਾਓ। ਉਹ ਕਹਿੰਦਾ ਸਾਲਾ ਧੀਏ, ਖੁਸ਼ੀਆਂ ਪਾਵੇ, ਡੋਲੀ ਪੈ ਕੇ ਸਹੁਰੇ ਜਾਵੇ, ਗੋਦੀ ਦੇ ਵਿੱਚ ਪੁੱਤ ਖੜਾਵੇ, ਅੱਲਾ ਤੇਰਾ ਜੀਵੇ ਹਾਣੀ, ਲੈ ਕੇ ਮੈਂ ਰਸੀਦ ਹੈ ਜਾਣੀ। ਦੇ ਕੇ ਬਿੱਲ ਮੈਂ ਘਰ ਨੂੰ ਆਇਆ, ਵੱਡੀ ਨੂੰ ਨੇ ਇਹ ਫਰਮਾਇਆ, ਅੱਬਾ ਤੈਨੂੰ ਵੇਖ ਖਲੋਤੀ ਆਈ ਸਕੂਲੋਂ, ਨਿੰਗੂ ਪੋਤੀ, ਛੇਤੀ ਨਾਲ ਸਕੂਲੇ ਜਾਓ, ਪੋਤੀ ਲੈ ਕੇ ਘਰ ਨੂੰ ਆਓ। ਲੈ ਕੇ ਪੋਤੀ ਘਰ ਨੂੰ ਆਇਆ, ਮਾਂ ਨੇ ਗਲ ਚੋਂ ਬਸਤਾ ਲਾਇਆ, ਚੁੰਮਿਆ ਚਟਿਆ ਸੀਨੇ ਲਾਇਆ, ਬਰਗਰ ਉਹਦੇ ਹੱਥ ਬੜਾਇਆ, ਮੈਨੂੰ ਕਿਸੇ ਨੇ ਘਾਹ ਨਹੀਂ ਪਾਇਆ। ਵਿਹੜੇ ਵਿੱਚ ਸੀ ਮੰਜੀ ਡੱਠੀ, ਚਾਦਰ ਉਤੋਂ ਕੀਤੀ ਇਕੱਠੀ, ਮੰਜੀ ਦੇ ਨਾਲ ਲੱਕ ਜੂ ਲਾਇਆ, ਪਾਸੇ ਮਾਰ ਤਕੇਵਾਂ ਲਾਇਆ, ਸਾਰੇ ਆ ਕੇ ਇਹੋ ਹੀ ਕਹਿਣ, ਜਾਣਾ ਨੀ ਜੇ ਹਾਂਡੀ ਲੈਣ, ਸਾਰੇ ਆ ਕੇ ਇਹੋ ਹੀ ਕਹਿਣ, ਜਾਣਾ ਨੀ ਜੇ ਹਾਂਡੀ ਲੈਣ। ਬੁੱਢੀ ਮੇਰੀ ਲਾਗੇ ਆਈ, ਖਿੱਚ ਕੇ ਬਾਂਹ ਮੈਂ ਕੋਲ ਬਿਠਾਈ, ਉਹ ਸਾਨੂੰ ਵੀ ਗੱਲ ਸੁਣਾਣ ਦੇ, ਨਾ ਘਰ ਏਦਾਂ ਜਾਣ ਦੇ, ਘਰ ਨੂੰ ਆ ਪੁੱਤਰ ਹਾਣ ਦੇ, ਤੇਰੇ ਚਾਲਿਆ ਚਿੱਤਰ ਗਾਣ ਦੇ। ਉਹ ਖੋਤੇ ਵਾਂਗੂ ਜ਼ੁਲਫੀ ਵਾਇਆ, ਕਿਸੇ ਨੀ ਚਾਹ ਦਾ ਕੱਪ ਪਿਆਇਆ, ਉਹ ਰੋਟੀ ਦੇ ਦੋ ਤੁਹਾਨੂੰ ਕਹਿੰਦਾ, ਮੰਨਿਆ ਘਰ ਵਿੱਚ ਵਿਹਲਾ ਹੀ ਰਹਿਣਾ।